अखियां दा सुरमा चन वे वे हंजुआं दे राना वे जे इश्क तेरा अथरा सजना वे कड मेरी जिंद ना ले जे वे अखियां दा सुरमा चन वे हंजुआं दे राना वे जे छाला चंडीगढ़ पढ़न मैं जाऊं डिगरियां करके आऊं बनूं पटवारी मैं बापू व दुनिया सारी चाकू हो जू तेरी बल्ले ओ बल्ले जे एक बारी शहर नू कल्ले छल्ले कीतियां बारा मारदा पुठियां छाला चंडीगढ़ पढ़न मैं जाऊं डिगरियां करके आऊं बनूं पटवारी मैं बापू व दुनिया सारी चाकू हो जू तेरी बल्ले ओ बल्ले जे एक बारी शहर नू कल्ले here at Smart City Ludhiana to introduce to one of the famous music industry के singers जिनसे हम आपको मिलवाने जा रहे हैं ये हैं सारथी के जो आज यहाँ सेटिन फिल्म्स नाम के शोरूम का इनॉग्रेशन के लिए स्पेशली आए हुए हैं तो चलिए शेयर करते हैं उनसे कुछ क्विट मूवमेंट्स हेलो सर वेलकम टू टाइम्स पंजाब टीवी थैंक यू सो मच सारे जिन्हें भी देख रहे सारथी के नू ते नाले चैनल देख रहे सारे श्रोताओं दा सारथी के वलो प्यार भरी सत श्री अकाल बेसिकली कहां से बिलोंग करते हैं मैं बेसिकली नाभा से और अभी मैं मूव हो चुका हूं मोहाली में जी जी तो सर आपका फर्स्ट स्टेज परफॉर्मेंस कब और कहाँ हुआ मेरा फर्स्ट स्टेज जो परफॉर्मेंस था 17 सेक्टर में भी किया था तो मतलब जो मेरा पहला था जहाँ पे मतलब स्कूल में जब मैंने गाया था तो मतलब जब मैं गा रहा था तो मेरी टांगें कांप रही थी तो मतलब मुझे डर लग रहा था ना तो वो दिन गया तो आज का दिन आया मतलब परमात्मा की कृपा से मतलब सब ओके है जी हूँ तो जब आप अपने होम टाउन जाते होंगे नाभा डेफिनेटली तो वहाँ आपका जो फ्रेंड सर्कल है वो पहले आपको जिस उससे देखता था कि हाँ ही इज़ माय फ्रेंड और अब आप इतने रिनॉन्ड सिंगर बन चुके हैं तो अब कैसा रिएक्शन मिलता है उन सबकी तरफ से आपको नहीं नहीं मैं उन्होंने वास्ते हो जाइए अच्छा। मैं उदन दा ही रहना चाहूँगा मतलब आपने अपने आप को चेंज नहीं किया नहीं नहीं नहीं, नहीं। क्यों अब मतलब एक चीज़ होंगी है ना जो तुम अपने आप को चेंज करते हो तुम अपने आप को आज तुम बहुत बड़ा बना सकते हो ना बहुत कुछ कर सकते हो एंड ऑफ द डे की है ना वो कोई भी है बड़े तो बड़ा कोई सूरमा कोई भी है ना सो मैडल थोड़ियाँ चंगी चीज़ों दिते जाएंगे जो तुम अज कहोगे भी अज थोड़ू सारे फॉलो कर दिया तो तुम लोगों तो भजोंगे कल थोनू कोई फॉलो नहीं करूँगा तुम लोगों को कहोगे यार सानू मिलो है ना सो मैं चाहना भी जी नॉर्मल लाइफ है थोड़ी वो ज़्यादा वधिया होंगी है भी ठीक है तुम सानू साडे गाणियां नू सुणदे हो प्यार करदे हो सानू सपोर्ट करदे हो ना वो दिलों सारयां दा रिगार्ड है जी तो मैं यही चाहना भी जिहड़ा आपां कर रहे हैं सारा जो भी साडे गाणियां दा सिलसिला जो भी सारा सिस्टम है ना सो मैनूं हुंदा भी आपां एक पहला कलाकार या आर्टिस्ट बनन तो पहला एक इंसान बन जाइए वधिया उहदे नालों वड्डा कुछ हो नहीं सकदा मैनूं लगदा जी आपकी जैसे इतनी फेमस एल्बम्स आई हैं बहुत अच्छे अच्छे सॉन्ग्स आपने म्यूजिक इंडस्ट्री को दी हैं तो उसके लिए आप हमें लाइव कौन सा सॉन्ग सुनाने जा रहे हैं जो आपके बहुत हर टचिंग हो आपके लिए बहुत ज़्यादा ये सारे इंटरव्यू वाले बहुत खराब ने मैनू इतने ये जो ये सवाल हो जाता ना मैंने बहुत टेंशन पा देते हैं भी थोड़ा सब तो वधिया किहड़ा थोड़ा मतलब किहड़ा गाना ना सो मेरे लिए सारे ही जिहड़े मेरे गाने हैं सारे ही मेरे लिए प्यारे आ सो मैं सारे गाने सबकी दो दो लाइन सुना दीजिए फिर पूरी एल्बम गा देव जी नहीं बिल्कुल बिल्कुल जी मेरा गाना पहला जो फर्स्ट एल्बम जी सा 2009 एल्बम आई सी ओदा गाना सी हो इश्क तेरे ने मुंडा करता शुदाई हुण तेरे पिछे उन्हें छड्डती पढ़ाई फिक्र कोई ना मुंडा छड्ड के पढ़ाइया गिड़े तेरे पिछे लावे पिंड दिया मुंडिया ने गल चक ली वो मुंडा चंडीगढ़ जावे जी सर जैसे हम लोग बॉलीवुड इंडस्ट्री में या जो एक्टिंग लाइन है उसमें भी हम कहते हैं कि किसी ना किसी का कोई रोल मॉडल होता है तो आपका भी सिंगिंग इंडस्ट्री में आप किसे अपना रोल मॉडल मानते हैं रोल मॉडल तुसी अपने आप नू भी मान सकते हो जरूरी नहीं होंदा कोई थोड़े सामने वाला होंदा ना जो चीज़ मैं ही कहना हूँ चाहे मेरे तो कोई छोटा चाहे कोई मेरी फील्ड का है या नहीं है ना सो मैनू ये होंगे जेड़ा भी कोई वधिया गल करता या कोई वधिया कोई मैसेज है या किसी छोटे बंदे दा या बड़े दा या कोई साडे इंडस्ट्री दा नाल उहदा लैण देण है या कोई नहीं है ना सो मैनू होंगे भी कोई भी कहिंदा ना भी माड़े बंदे विच भी कोई गुण चंगा होवेगा है ना एक बंदा रोज़ डेली सैट होकर दारू पी के रहिंदा ते उहदे च एक ना एक गुण इहो जिहा होगा तो वो थोड़े ते है तुसीं किद्दां उहनूं तुसीं फॉलो करना उहनूं किद्दां कैरी करना मैनू ये होंगे भी वो सारे मेरे रोल मॉडल ने
ਜਿਹੜੀ ਚੰਗੀਆਂ ਚੀਜ਼ਾਂ ਜਿਹੜੀਆਂ ਮੈਂ ਲੋਕਾਂ ਦੀਆਂ ਕੈਰੀ ਕਰ ਲੈਂਦਾ ਹਾਂ ਅਤੇ ਮੈਨੂੰ ਉਹਦੇ 'ਚ ਖੁਸ਼ੀ ਮਿਲਦੀ ਹੈ। ਗੁਡ ਸਰ, ਇੱਕ ਚੀਜ਼ ਹਮੇ ਔਰ ਬਤਾਈਏ, ਜੈਸੇ ਅੱਜ ਕੱਲ੍ਹ ਹਮ ਸਿੰਗਿੰਗ ਲਾਈਨ ਮੇਂ ਦੇਖ ਰਹੇ ਹੈ ਕੁਛ ਸੌਂਗਸ ਜਾਂ ਕੁਛ ਸਿੰਗਰਸ ਐਸੇ ਆ ਗਏ ਹੈ ਜਹਾਂ ਪੇ ਕਹੀਂ ਨਾ ਕਹੀਂ ਉਨਕੇ ਸੌਂਗਸ ਸੁਣ ਕੇ ਨਾ ਨਸ਼ੇ ਕੋ ਪ੍ਰਮੋਸ਼ਨ ਮਿਲਤੀ ਹੈ ਜਾਂ ਯਹਾਂ ਕਾ ਯੂਥ ਬਹੁਤ ਜ਼ਿਆਦਾ ਹਾਈਪਰ ਹੋ ਜਾਤਾ ਹੈ, ਤੋ ਆਪਕੇ ਅਕੋਰਡਿੰਗ ਐਸਾ ਕੁਛ ਆਪ ਫੀਲ ਕਰਤੇ ਹੈ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਮੇਂ ਐਸਾ ਕੁਛ ਚੇਂਜ ਆਇਆ ਹੈ? ਹੈ ਵੈਸੇ, ਮਤਲਬ ਜੇ ਆਪਾਂ ਕਹੀਏ ਵੀ ਮਤਲਬ ਵੀ ਨਸ਼ਾ ਪੰਜਾਬ 'ਚ ਨਾ, ਅਤੇ ਸਾਰਾ ਕੁਛ ਹੀ ਹੈ, ਜੇ ਦੇਖੀਏ ਤਾਂ ਕੁਛ ਵੀ ਨਹੀਂ ਹੈ, ਦੇਖੀਏ ਤਾਂ ਬਹੁਤ ਕੁਛ ਹੈ ਨਾ। ਹੁਣ ਜੇ ਅਸੀਂ ਮਤਲਬ ਹੁਣ ਬਾਹਰ ਵੀ ਜਾਂਦੇ ਹਾਂ, ਅਬਰੋਡ ਵੀ ਜਾਂਦੇ ਹਾਂ ਨਾ, ਉਹ ਮਤਲਬ ਸ਼ਰਾਬ ਕੋਈ ਵੀ ਇੱਕ ਸਾਡੇ ਕਹਿ ਦਈਏ ਵੀ ਸਾਡੇ ਕਲਚਰ 'ਚ ਆ ਚੁੱਕੀ ਹੈ ਨਾ। ਵੀ ਜਿਵੇਂ ਹੁਣ ਕੋਈ ਵੀ ਜੇ ਅਸੀਂ ਕਿਸੇ ਨੂੰ ਵਿਆਹ ਸ਼ਾਦੀ 'ਤੇ ਬੁਲਾਉਂਦੇ ਹਾਂ, ਜੇ ਨਹੀਂ ਬੁਲਾਉਂਦੇ ਹੈ ਨਾ, ਤਾਂ ਸਾਨੂੰ ਅਗਲਾ ਕਹਿੰਦਾ ਵੀ ਸੇਵਾ ਨਹੀਂ ਕੀਤੀ ਹੈ ਨਾ। ਸੋ ਹੋਰ ਨਸ਼ੇ ਆ, ਮੈਂ ਚਲੋ ਉਹਨਾਂ ਦਾ ਨਾਮ ਨਹੀਂ ਲਊਂਗਾ, ਅਤੇ ਕਿਉਂਕਿ ਜੇ ਮੈਂ ਨਾਮ ਲਊਂਗਾ ਤਾਂ ਕੋਈ ਬੰਦਾ ਸਰਚ ਕਰੂਗਾ ਇਹ ਕਿਹੜਾ ਨਸ਼ਾ ਹੋਇਆ ਹੈ ਨਾ। ਸੋ ਮੈਂ ਨਹੀਂ ਚਾਹੁੰਦਾ, ਅਤੇ ਇਹ 'ਚ ਮੈਂ ਆਪ ਕਹਿਣਾ ਚਾਹੁੰਦਾ ਵੀ ਹਾਂ, ਤੁਸੀਂ ਇਸ ਚੀਜ਼ ਨੂੰ ਜਿਹੜੇ ਵੀ ਚੰਗਾ ਗਾਓ, ਕਿਉਂਕਿ ਕਈ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਜਦੋਂ ਸੁਣਾਉਂਦੇ ਹਾਂ ਅਸੀਂ ਹੈ ਨਾ, ਉਹ ਚੀਜ਼ਾਂ ਨੂੰ ਜਦੋਂ ਅਸੀਂ ਕਹਿੰਦੇ ਵੀ ਨਾ ਯਾਰ ਤੂੰ ਆਹ ਨਸ਼ੇ ਨਾ ਕਰ, ਤੂੰ ਆਹ ਨਸ਼ੇ ਛੱਡ ਦੇ ਨਾ, ਤਾਂ ਅਗਲਾ ਕਹਿੰਦਾ ਵੀ ਛੱਡ ਯਾਰ, ਤੂੰ ਮੈਨੂੰ ਨਵਾਂ ਸਿਆਣਾ ਬਣਨ ਲੱਗਿਆ ਨਾ, ਮੈਨੂੰ ਸਿਖਾਏਗਾ। ਸੋ ਕੁਛ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਤੁਸੀਂ ਇੰਟਰਟੇਨਮੈਂਟ ਦੇ ਥਰੂ ਮੈਸੇਜ ਦੇ ਦਿੰਦੇ ਹੋ ਅਤੇ ਉਹ ਬੰਦਾ ਫੋਲੋ ਕਰ ਜਾਂਦਾ ਹੈ ਨਾ। ਸੋ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਇੰਟਰਟੇਨਮੈਂਟ ਹੋਵੇ, ਉਹਦੇ ਵਿੱਚ ਇੱਕ ਮੈਸੇਜ ਇੱਦਾਂ ਦਾ ਹੋਵੇ ਕਿ ਬੰਦਾ ਉਹਨੂੰ ਬਹੁਤ ਸੌਖੇ ਤਰੀਕੇ ਨਾਲ ਫੋਲੋ ਕਰ ਲਏ। ਹੁਣ ਤੁਸੀਂ ਕਦੇ ਵੀ ਦੇਖਿਓ, ਕੋਈ ਵੀ ਲੀਡਰ ਹੈ ਨਾ, ਜਦੋਂ ਸਿੰਗਰ ਲੱਗਿਆ ਹੁੰਦਾ ਕਿਸੇ ਰੈਲੀ 'ਚ, ਕੋਈ ਵੀ ਰੈਲੀ ਹੈ, ਅਤੇ ਮਾੜੀਆਂ ਵੀ ਨੇ ਚੰਗੀਆਂ ਵੀ ਨੇ, ਜਦੋਂ ਵੀ ਕੋਈ ਵੀ ਰੈਲੀ 'ਚ ਬੰਦਾ ਸਿੰਗਰ ਲੱਗਿਆ ਹੁੰਦਾ, ਉਹਨੂੰ ਸਾਰੇ ਸੁਣਦੇ ਹੁੰਦੇ ਆ ਵੀ ਹਾਂਜੀ ਵੀ ਸੁਣ ਰਿਹਾ। ਜਦੋਂ ਕੋਈ ਸਕੂਲ 'ਚ ਜਾਂ ਕਾਲਜ 'ਚ ਵੀ ਕਿਤੇ ਵੀ ਜਦੋਂ ਪ੍ਰੋਫੈਸਰ ਲੈਕਚਰ ਦਿੰਦਾ ਹੈ ਨਾ, ਅਤੇ ਉਹ ਰੌਲਾ ਪਾਉਣ ਲੱਗ ਜਾਂਦਾ ਵੀ ਨਹੀਂ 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 ਬੰਦ ਕਰੋ ਜੀ, ਉੱਧਰ ਸਿੰਗਰ ਲਾਓ ਸਿੰਗਰ ਲਾਓ ਹੈ ਨਾ। ਉਹ ਇਹੀ ਚੀਜ਼ ਹੈ, ਜਦੋਂ ਤੁਸੀਂ ਇੰਟਰਟੇਨਮੈਂਟ ਦੇ ਥਰੂ ਮੈਸੇਜ ਦਿਓਗੇ, ਹੋ ਸਕਦਾ ਜ਼ਿਆਦਾ ਨਹੀਂ ਤਾਂ 10 ਨੇ ਵੀ ਫੋਲੋ ਕਰ ਲਿਆ, ਸਾਡੀ ਮਿਹਨਤ ਸਫਲ ਹੋ ਜਾਂਦੀ ਹੈ। ਜਬ ਆਪ ਜੈਸੇ ਅਬਰੋਡ ਵੀ ਆਪਣੇ ਅਭੀ ਤੱਕ ਕੋਈ ਆਪਣੇ ਕਾਨਸਰਟਸ ਕੀਏ ਹੋਣਗੇ ਅਬਰੋਡ ਮੇਂ, ਤੋ ਵਹਾਂ ਪੇ ਜੋ ਪੰਜਾਬੀ ਕਲਚਰ ਹੈ ਜਾਂ ਵਹਾਂ ਕੇ ਜੋ ਪੰਜਾਬ ਕੇ ਲੋਕ ਹੈ, ਉਨਕੀ ਤਰਫ ਸੇ ਵੀ ਐਸਾ ਹੀ ਸੇਮ ਪਿਆਰ ਮਿਲਤਾ ਹੈ ਜੋ ਯਹਾਂ ਪੇ ਮਿਲਤਾ ਹੈ, ਜਾਂ ਆਪਕੋ ਕੋਈ ਡਿਫਰੈਂਸ ਫੀਲ ਹੋਤਾ ਹੈ ਕਿ ਵਹਾਂ ਪੇ ਜ਼ਿਆਦਾ ਐਪਰੀਸੀਏਸ਼ਨ ਮਿਲ ਰਹੀ ਹੈ ਪੰਜਾਬੀ ਸੌਂਗਸ ਕੋ? ਨਹੀਂ, ਵਹਾਂ ਪੇ ਉੱਥੇ ਵੀ ਮਤਲਬ ਜਿਹੜੇ ਸਾਡੇ ਪੰਜਾਬੀ ਹੈ ਨਾ, ਉਹ ਪਰਿਵਾਰ ਤਾਂ ਸਾਡਾ ਇਹੀ ਹੈ ਜੋ ਇੱਥੋਂ ਗਏ ਆ, ਉਹਨਾਂ ਦੇ ਇੱਕ ਪਿਕਚਰ ਬਣੀ ਹੋਈ ਹੈ ਵੀ ਸਾਡਾ ਪੰਜਾਬ ਹੈ ਨਾ, ਅਤੇ ਉਹ ਸਾਡੇ ਨਾਲੋਂ ਵੀ ਜ਼ਿਆਦਾ ਚਾਹੁੰਦੇ ਆ। ਅਸੀਂ ਉੱਧਰ ਨੂੰ ਜ਼ਰੂਰ ਭੱਜਦੇ ਹਾਂ, ਪਰ ਕਈਆਂ ਨੂੰ ਜਿਹੜੇ ਨੂੰ ਉੱਥੇ ਜਿਹੜੇ ਰਹਿੰਦੇ ਆ ਉਹਨਾਂ ਨੂੰ ਛੇੜੋ ਵੀ ਕਿੱਦਾਂ ਪੰਜਾਬ ਤੁਹਾਨੂੰ, ਉਹ ਕਹਿੰਦੇ ਵੀ ਅਸੀਂ ਇੱਕ ਮਜਬੂਰੀ ਕਰਕੇ ਬੈਠੇ ਹਾਂ, ਨਹੀਂ ਹੁਣ ਤਾਂ ਕਦੇ ਭੱਜ ਜਾਂਦੇ ਹੈ ਨਾ। ਸੋ ਮਜਬੂਰੀਆਂ ਜੋ ਸਾਡੇ ਸਿਸਟਮ ਦੀਆਂ ਜਾਂ ਹੋਰ ਕੁਛ ਵੀ ਬਹੁਤ ਕੁਛ ਹੈ, ਅਤੇ ਉਹ ਕਹਿੰਦੇ ਗੱਲ ਬੋਲੀ ਵੀ ਮੁੱਦਾ ਬਣ ਜਾਂਦੀ ਹੈ। ਸੋ ਤਾਂ ਕਰਕੇ ਵੀ ਉਹ ਕਹਿੰਦੇ ਵੀ ਉਹ ਚੀਜ਼ਾਂ ਸੈੱਟ ਹੋ ਜਾਣ, ਸਾਨੂੰ ਲੋੜ ਹੀ ਨਹੀਂ ਬਾਹਰਲੇ ਮੁਲਕਾਂ ਦੀ ਹੈ ਨਾ। ਸੋ ਉੱਥੇ ਵੀ ਸਾਡੇ ਆਪਣੇ ਪਰਿਵਾਰ ਨੇ ਜਿਹੜੇ ਸਾਨੂੰ ਸੁਣਦੇ ਆ, ਪਿਆਰ ਕਰਦੇ ਨੇ, ਉਹ ਸਾਡੇ ਨਾਲੋਂ ਜ਼ਿਆਦਾ ਇਸ ਮਿੱਟੀ ਦੇ ਨਾਲ ਜੁੜੇ ਹੋਏ ਆ ਹੈ ਨਾ। ਸਾਨੂੰ ਇਹ ਹੁੰਦਾ ਵੀ ਅਸੀਂ ਹਿੱਪ ਹੌਪ ਕਰੀਏ, ਅਸੀਂ ਪੌਪ ਸੁਣੀਏ ਹੈ ਨਾ। ਸੋ ਉਹ ਅੱਜ ਵੀ ਉੱਥੇ ਰਹਿ ਕੇ ਵੀ, ਉਹੋ ਜਿਹੇ ਪਹਿਰਾਵੇ 'ਚ, ਉਹੋ ਜਿਹੇ ਦੇਸ਼ਾਂ 'ਚ ਰਹਿ ਕੇ ਵੀ ਉਹ ਸਾਡੀ ਮਿੱਟੀ ਨਾਲ ਜੁੜੇ ਹੋਏ ਆ। ਉਹ ਸਭ ਤੋਂ ਵੱਡੀ ਗੱਲ ਹੈ, ਉਹ ਸਲੂਟ ਆ ਉਹਨਾਂ ਸਾਰੇ ਬਾਹਰਲਿਆਂ ਨੂੰ, ਜਿੰਨੇ ਵੀ ਸਾਰੇ ਅਬਰੋਡ ਦੇ ਵਿੱਚ ਜਿੱਥੇ ਜਿੱਥੇ ਵੀ ਬੈਠੇ ਪੰਜਾਬੀ, ਸਭ ਨੂੰ ਸਲੂਟ ਆ ਜੀ। ਸਰ, ਆਪ ਆਪਣੇ ਆਉਣ ਵਾਲੇ ਮਿਊਜ਼ਿਕ ਐਲਬਮਸ ਕੇ ਬਾਰੇ ਮੇਂ ਕੁਛ ਬਤਾਈਏ, ਇਨ ਫਿਊਚਰ ਕੌਣ ਕੌਣ ਸੇ ਮਿਊਜ਼ਿਕ ਐਲਬਮਸ ਆਪਕੇ ਲਾਂਚ ਹੋਣੇ ਵਾਲੇ ਹੈ? ਜੀ, ਅਭੀ ਹਮਾਰਾ ਗਾਣਾ ਲਾਂਚ ਹੁਆ ਥਾ ਟ੍ਰਾਂਸਪੋਰਟ, ਵੋ ਟਰਕਿੰਗ ਟ੍ਰਾਂਸਪੋਰਟ ਪੇ ਥਾ, ਵੋ ਲਾਂਚ ਹੁਆ ਥਾ। ਅਭੀ ਨੈਕਸਟ ਈਅਰ ਜਨਵਰੀ ਕੇ ਫਸਟ ਮੇਂ ਅਭੀ ਗਾਣਾ ਹੋਣਾ ਹੈ ਰਿਲੀਜ਼, ਆਪਣਾ ਬਿਜ਼ੀ ਸੌਂਗ ਹੈ ਉਸਕਾ ਨਾਮ ਜੀ। ਉਹ ਪਹਿਲੇ ਥੋੜ੍ਹਾ ਸਾ ਮਤਲਬ ਇੱਕ ਜੋ ਹੁੱਕ ਲਾਈਨ ਹੋਤੀ ਹੈ ਗਾਣੇ ਕੀ, ਵੋ ਲੀਕ ਹੋ ਗਈ ਥੀ, ਤੋ ਮਤਲਬ ਵੋ ਬਹੁਤ ਜ਼ਿਆਦਾ ਮਤਲਬ ਥਾ ਕਿ ਸਭ ਕੇ ਮੈਸੇਜ ਆਤੇ ਥੇ ਵੀ ਵੋ ਗਾਣਾ ਕਰੋ, ਵੋ ਗਾਣਾ ਕਰੋ, ਇਸ ਲਈ ਹਮਨੇ ਵੋ ਹੀ ਗਾਣਾ ਕੀਆ ਅਭੀ। ਤੋ ਪਹਿਲੇ ਵੋ ਆਏਗਾ, ਉਸਕੇ ਬਾਅਦ ਬੈਕ ਟੂ ਬੈਕ ਕਾਫੀ ਸਾਰੀਆਂ ਅਪਡੇਟਸ ਹੈ। ਆਪਕੋ ਐਕਟਿੰਗ ਲਾਈਨ ਮੇਂ ਵੀ ਕੋਈ ਇੰਟਰਸਟ ਹੈ? ਜੀ, ਮੈਨੇ ਅਭੀ ਕੀ ਹੈ, ਦੋ ਮੂਵੀਜ਼ ਕੀ ਹੈ। ਪਹਿਲੇ ਮੂਵੀ ਮੈਨੇ ਕੀ ਥੀ ਯਾਰਨ ਮੁੱਲੇ 2, ਤੋ ਉਸਮੇ ਮੇਰਾ ਇੱਕ ਫਨੀ ਸਾ ਕਰੈਕਟਰ ਥਾ ਕਿ ਇੱਕ ਬੰਦੇ ਕੋ ਸ਼ੌਂਕ ਹੋਤਾ ਉਸਨੇ ਹੀਰੋ ਬਣਨਾ ਹੈ ਨਾ। ਤੋ ਦੂਸਰੀ ਮੂਵੀ ਮੈਨੇ ਕੀ ਥੀ ਪੰਜਾਬ ਸਿੰਘ, ਜਿਸਮੇ ਮੈਨੇ ਇੱਕ ਇੰਸਪੈਕਟਰ ਕਾ ਰੋਲ ਅਦਾ ਕੀਆ ਥਾ ਉਸਮੇ ਜੀ। ਸੋ ਮਤਲਬ ਅਲੱਗ ਅਲੱਗ ਸੇ ਐਕਸਪੀਰੀਅੰਸ ਹੈ। ਅਭੀ ਆਗੇ ਵੀ ਹੈ, ਮਤਲਬ ਜੋ ਨਵਾਂ ਪ੍ਰੋਜੈਕਟ ਹੈ ਹਮਾਰੇ, ਤੋ ਮਤਲਬ ਜੋ ਲੱਗੇਗਾ ਕਿ ਹਮੇ ਕਿ ਐਸਾ ਕਰਨਾ ਚਾਹੀਏ, ਤੋ ਮਤਲਬ ਵੋ ਮਾਲਕ ਖੁਦ ਹੀ ਕਰਵਾ ਲੇਗਾ। ਆਲ ਦਾ ਵੈਰੀ ਬੈਸਟ ਸਰ ਫੋਰ ਯੋਰ ਫਿਊਚਰ ਅਪਕਮਿੰਗ ਐਲਬਮਸ। ਤੋ ਜਾਤੇ ਜਾਤੇ ਇੱਕ ਸੌਂਗ ਤੋ ਔਰ ਬਣਤਾ ਹੀ ਹੈ ਜੀ। ਛੱਲੇ ਕੀਤੀਆਂ ਬਾਰਾਂ ਮਾਰਦਾ ਪੁੱਠੀਆਂ, ਛਾਲਾਂ ਚੰਡੀਗੜ੍ਹ ਪੜਨ ਮੈਂ ਜਾਊਂ ਡਿਗਰੀਆਂ ਕਰਕੇ, ਆਊਂ ਬਣੂ ਪਟਵਾਰੀ ਮੈਂ ਬਾਪੂ ਵਾ ਦੁਨੀਆ ਸਾਰੀ, ਚਾਕੂ ਹੋ ਜੂ ਤੇਰੀ ਬੱਲੇ ਉਹ ਬੱਲੇ ਜੇ ਇੱਕ ਵਾਰੀ ਸ਼ਹਿਰ ਨੂੰ
ਕੱਲੇ थैंक यू सो मच सर फॉर गिविंग अस योर प्रेशियस टाइम तो आपने देखा ये थे हमारे साथ फेमस सिंगर सारथी के जिन्होंने हमें बताया अपनी अपकमिंग जो उनकी न्यू एल्बम्स आने वाली हैं उनके बारे में तो जैसे आप अभी तक उनको इतना प्यार आप सबने दिया आने वाले टाइम पे भी उनको ऐसा ही प्यार देते रहिए कैमरामैन अमनदीप के साथ शिप्रा बसरीजा टाइम्स पंजाब टीवी